ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਧਰਮਾ ਹਰਿਓ ਰੰਗ ਪੰਜਾਬ ਦੇ ਯੂਟਿਊਬ ਚੈਨਲ ਤੋਂ ਆਪ ਸਭ ਦਾ ਸਵਾਗਤ ਕਰਦਾ। ਸੋ ਦੋਸਤੋ, ਜਿਸ ਤਰ੍ਹਾਂ ਅੱਜ ਹੁਣ ਦੇ ਸਮੇਂ ਦੀ ਗੱਲ ਕਰੀਏ ਕਿ ਜੋ ਸੀਜ਼ਨ ਹੈ ਖੇਡ ਕਬੱਡੀ ਦਾ, ਉਹ ਸ਼ੁਰੂ ਹੋ ਚੁੱਕਿਆ। ਪੰਜਾਬ ਦੇ ਵੱਖੋ ਵੱਖਰੇ ਖਿੱਤਿਆਂ ਦੇ ਵਿੱਚ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਾਂ ਖੇਡ ਕਬੱਡੀ ਦੇ ਮਹਾਂਕੁੰਭ ਜਿਹੜੇ ਚੱਲ ਰਹੇ ਨੇ। ਸੋ ਉਹਨਾਂ ਦੇ ਵਿੱਚੋਂ ਹੀ ਜੇ ਗੱਲ ਕਰੀਏ, ਮਾਲਵੇ ਦਾ ਇੱਕ ਵੱਡਾ ਕਬੱਡੀ ਕੱਪ ਦੇ ਤੌਰ 'ਤੇ ਜਾਣਿਆ ਜਾਂਦਾ ਕਬੱਡੀ ਕੱਪ ਹੈ ਬੱਛੋਣੇ ਪਿੰਡ ਦਾ, ਜੋ ਕਿ ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਅਤੇ ਸਮੁੱਚੇ ਨਗਰ ਪੰਚਾਇਤ ਦੇ ਇਲਾਕੇ ਦੇ ਸਹਿਯੋਗ ਦੇ ਨਾਲ ਹਰ ਸਾਲ 14, 15 ਅਤੇ 16 ਜਨਵਰੀ ਨੂੰ ਕਰਵਾਇਆ ਜਾਂਦਾ ਬੱਛੋਣਾ, ਜ਼ਿਲ੍ਹਾ ਮਾਨਸਾ ਦੀ ਧਰਤੀ, ਮਾਲਵੇ ਦੀ ਧਰਤੀ ਦੇ ਉੱਪਰ। ਸੋ ਇਸ ਵਾਰ 14, 15 ਅਤੇ 16 ਜਨਵਰੀ 2020 ਵਾਲੇ ਕਬੱਡੀ ਕੱਪ ਦੇ ਉੱਪਰ ਇਸ ਵਾਰੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਅਤੇ ਕਿਸ ਤਰ੍ਹਾਂ ਦੇ ਮੈਚ ਹੋਣਗੇ, ਕਿਹੜੇ ਕਿਹੜੇ ਵਜਨ ਜਾਂ ਫਿਰ ਓਪਨ ਦੀਆਂ ਕਿਸ ਤਰ੍ਹਾਂ ਦੀਆਂ ਟੀਮਾਂ ਆਉਣਗੀਆਂ, ਆਓ ਫਿਰ ਮੇਰੇ ਨਾਲ ਨੇ ਸਾਡੇ ਪ੍ਰਬੰਧਕ ਵੀਰ ਕਲੱਬ ਵਾਲੇ ਭਰਾ, ਆਪਾਂ ਉਹਨਾਂ ਤੋਂ ਜਾਣਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਸਭ ਤੋਂ ਪਹਿਲਾਂ ਰੰਗ ਪੰਜਾਬ ਦੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਸਾਰੇ ਸਮੁੱਚੇ ਕਲੱਬ ਵੱਲੋਂ, ਸਾਰੇ ਸਾਡੇ ਪਿੰਡ ਵੱਲੋਂ, ਬਾਵੇ ਬੱਚਿਆਂ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਸ ਵਾਰ ਨਾ ਜੀ ਅਸੀਂ ਵੀਰੇ ਮੇਜਰ ਲੀਗ ਦਾ ਕੱਪ ਕਰਾ ਰਹੇ ਜੀ। ਜਿਵੇਂ ਆਪਾਂ ਦੇਖ ਰਹੇ ਹਾਂ ਨਾ ਵੀ ਪਹਿਲਾਂ ਜਿਹੜਾ ਆਪਾਂ ਓਪਨ ਨੇ ਉਹ ਮੈਚ ਕਰਵਾਉਂਦੇ ਹਾਂ, ਉਹ 'ਚ ਟੀਮਾਂ ਵੀ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਲੇਟ ਹੋ ਜਾਂਦਾ ਰਾਤ ਨੂੰ। ਬਹੁਤ ਇਹਨਾਂ ਦਾ ਟਾਈਮਿੰਗ ਆ ਜੀ, 11 ਵਜੇ ਤੋਂ ਸਟਾਰਟ ਹੋ ਜੂਗਾ 16 ਤਰੀਕ ਨੂੰ ਅਤੇ ਸ਼ਾਮ ਨੂੰ 8, 8:30 ਵਜੇ ਤੱਕ ਸਮਾਪਤ ਹੋ ਜੂਗਾ ਜੀ। ਹਾਂਜੀ, ਇਹਨਾਂ ਵਿੱਚ ਸੱਦੀਆਂ ਹੋਈਆਂ ਮੇਨ ਟੀਮਾਂ ਜਿਹੜੀਆਂ ਪੰਜਾਬ ਦੇ ਕੱਪਾਂ 'ਤੇ ਖੇਡ ਰਹੀਆਂ ਨੇਗੀਆਂ ਜੀ, ਭਗਵਾਨਪੁਰ ਦੀ ਹੋ ਗਈ ਜੀ, ਉਹ 'ਚ ਆਪਣੇ ਅਰਸ਼ ਚੋਲੇ ਵਰਗੇ ਖੇਲਣਗੇ ਜੀ, NRI ਨਕੋਦਰ ਹੋ ਗਈ ਜੀ, ਆਪਣੇ ਮੰਗੀ ਹੋਣੀ ਟੀਮ ਆ ਜਿਹੜੀ ਜੀ, ਬੇਪੁਆ ਨਿਊਜ਼ੀਲੈਂਡ ਹੋ ਗਈ ਅਤੇ ਆਪਣੀ ਸ਼ਾਹਕੋਟ ਹੋ ਗਈ, ਰੋੜਕਾ ਕਲਾਂ ਹੋ ਗਈ ਜੀ, ਅਤੇ ਘੱਲ ਕਲਾਂ ਅਤੇ ਰੋਇਲ ਕਿੰਗ ਜੋਸੀ। ਹਾਂਜੀ ਹਾਂਜੀ ਜੀ। ਸੋ ਇਹ ਤਾਂ ਹੋ ਗਿਆ ਜੀ 16 ਜਨਵਰੀ ਦਾ ਜੋ ਸ਼ਡਿਊਲ ਹੈ ਤੋਂ ਅਸੀਂ ਦੱਸ ਦਿੱਤਾ, ਅਤੇ ਇਹਦੇ ਵਾਸਤੇ ਇਨਾਮ ਅਤੇ 14, 15 ਅਤੇ ਇਹਨਾਂ ਤਰੀਕਾਂ ਦੇ ਵਿੱਚ ਤੁਸੀਂ ਕਿਹੜੇ ਟੂਰਨਾਮੈਂਟ, ਮਤਲਬ ਕਿਹੜੇ ਵਜਨ ਦੇ ਤੁਸੀਂ ਮੈਚ ਕਰਵਾਓਗੇ? ਸਾਡੇ ਆਪਣੇ 80 ਕਿਲੋ ਦੇ ਮੁਕਾਬਲੇ ਹੋਣਗੇ ਜੀ, ਉਹਦੇ ਵਾਸਤੇ ਵੀ ਬੈਟਸ ਬੈਸਟਾਂ ਨੂੰ LED ਰੱਖੀਆਂ ਨੇ ਜੀ, 33,000 ਪਹਿਲਾਂ ਨੇ ਮਾਈ, ਉਸ ਤੋਂ ਬਾਅਦ 65 ਕਿਲੋ ਅਤੇ ਆਪਣਾ 53 ਕਿਲੋ ਜੀ। ਹਾਂਜੀ, 3 ਟੀਮਾਂ ਮਤਲਬ ਕਿ ਛੋਟੇ ਵਜਨ ਦੀਆਂ ਇਹ ਹੈਗੀਆਂ, ਇਹਦੇ ਵਿੱਚ ਜਿਹੜੇ ਆਪਣੇ 65 ਕਿਲੋ ਆ ਜੀ, ਉਹਦੇ ਵਿੱਚ ਰੇਂਜਰ ਸਾਈਕਲ ਜਿਹੜੇ ਦਿੱਤੇ ਜਾਣਗੇ ਬੈਸਟਾਂ ਨੂੰ ਜੀ, ਅਤੇ 53 ਕਿਲੋ ਵਾਲਿਆਂ ਨੂੰ ਜੀ ਆਪਣਾ ਛੱਤ ਵਾਲੇ ਪੱਖੇ ਨੇ ਜਿਹੜੇ ਉਹ ਬੈਸਟਾਂ ਦਿੱਤੇ ਜਾਣਗੇ ਜੀ। ਹਾਂਜੀ, ਜਿਹੜਾ 80 ਕਿਲੋ ਦਾ ਪਹਿਲਾਂ ਨੇ 33,333 ਆ ਜੀ, 65 ਕਿਲੋ ਦਾ ਜੀ 15,555 ਜੀ, ਅਤੇ 53 ਕਿਲੋ ਦਾ 9,999 ਜੀ। ਹਾਂਜੀ ਹਾਂਜੀ। ਸੋ ਇਸ ਵਾਰ ਜਿਸ ਤਰ੍ਹਾਂ ਤੁਸੀਂ ਹਨੇਰੇ ਨੂੰ ਦੇਖਦੇ ਹੋਏ, ਹਰ ਸਾਲ ਆਪਾਂ ਦੇਖਦੇ ਹਾਂ ਵੀ ਅੱਧੀ ਰਾਤ ਮੈਚ 'ਤੇ ਹੋ ਜਾਂਦੀ ਹੈ, ਇਲਾਕੇ ਦੀ ਸੰਗਤ ਦੀ ਪੂਰੀ ਉਡੀਕ ਰਹਿੰਦੀ ਹੈ ਸੰਗਤ ਨੂੰ ਕਿ ਬੱਛੋਣੇ ਦਾ ਕਬੱਡੀ ਕੱਪ ਜਿਹੜੀ 16 ਜਨਵਰੀ, ਜਿੱਥੇ ਲੋਹੜੀ ਦੀ ਖੁਸ਼ੀ ਹੁੰਦੀ ਹੈ ਉੱਥੇ ਮਾਲਵੇ ਦੇ ਇਸ ਕਬੱਡੀ ਕੱਪ ਦੀ ਵੀ ਉਡੀਕ ਰਹਿੰਦੀ ਹੈ। ਪਰ ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਦੋਂ ਅੱਧੀ ਰਾਤ ਹੋ ਜਾਂਦੀ ਹੈ ਤਾਂ ਜਿਹੜੇ ਵੇਖਣ ਵਾਲੇ ਨੇ ਕਬੱਡੀ ਦੇ ਅਸਲੀ ਆਸ਼ਕ ਨੇ ਉਹ ਘਰੇ ਵਗ ਜਾਂਦੇ ਨੇ। ਬੇਸ਼ੱਕ ਲਾਈਵ ਦਾ ਯੋਗ ਹੈ, ਲੋਕ ਨੈੱਟ 'ਤੇ ਵੀ ਟੂਰਨਾਮੈਂਟ ਵੇਖ ਲੈਂਦੇ ਨੇ, ਪਰ ਜਿਹੜਾ ਲਾਈਵ ਵੇਖਣ ਵਾਲੇ ਆਸ਼ਕ ਨੇ ਉਹਨਾਂ ਦੇ ਦਿਲਾਂ ਨੂੰ ਬਹੁਤ ਠੇਸ ਪੁੱਜਦੀ ਹੈ, ਇਸ ਕਰਕੇ ਤੁਸੀਂ ਜੋ ਇਸ ਵਾਰੀ ਫੈਡਰੇਸ਼ਨ ਦੇ ਮੈਚ ਨੇ ਉਹ ਕਰਵਾ ਰਹੇ ਹੋ? ਹਾਂਜੀ ਹਾਂਜੀ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਹਾਂਜੀ ਮਲਕੀਤ ਜੀ, ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਨੇ ਅਤੇ ਕੀ ਕੁਝ ਹੋਣ ਵਾਲਾ ਇਸ ਸਾਲ 14, 15, 16 ਜਨਵਰੀ 2020 ਨੂੰ? ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਸਾਰੇ ਵੀਰਾਂ ਨੂੰ। ਧੰਨ ਧੰਨ ਬਾਬਾ ਥੰਮਣ ਸਿੰਘ ਸਪੋਰਟਸ ਕਲੱਬ ਪਿੰਡ ਬੱਛੋਣਾ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ 14, 15, 16 ਜਨਵਰੀ ਨੂੰ ਬਹੁਤ ਵਧੀਆ ਕਬੱਡੀ ਕੱਪ ਕਰਵਾਉਣ ਜਾ ਰਹੇ ਹਾਂ ਜੀ। ਸਮੂਹ ਨਗਰ ਦਾ ਸਹਿਯੋਗ ਆ, ਧੰਨ ਧੰਨ ਬਾਬਾ ਮੰਜੀ ਸਾਹਿਬ ਕਮੇਟੀ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਜਾਏਗਾ। ਸਵਰਗਵਾਸੀ ਬਾਬਾ ਕਰਮਚੰਦ ਜੀ ਮਲਕਪੁਰੀ ਵਾਲੇ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਦੁੱਧ ਘਿਓ ਦਾ ਲੰਗਰ ਲਾਇਆ ਜਾਏਗਾ। ਬਾਕੀ ਸਾਰਾ ਕਲੱਬ, ਸਾਰਾ ਨਗਰ, ਸਾਰੇ ਅਸੀਂ ਵੀਰ ਛੋਟੇ ਵੱਡੇ ਹੈ ਨਾ, ਇਕੱਠੇ ਹੋ ਕੇ 14, 15, 16 ਜਨਵਰੀ ਨੂੰ ਬਹੁਤ ਵਧੀਆ ਧਰਮੀ ਬਾਈ ਕੱਪ ਕਰਾਵਾਂਗੇ। ਧੰਨਵਾਦ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਦੋਸਤੋ, ਖਿੱਚ ਲਓ ਤਿਆਰੀ, ਕਿਉਂਕਿ ਪੰਜਾਬ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਖੇਡ ਮੇਲਿਆਂ ਦੀ ਧਰਤੀ ਹੈ, ਜਿੱਥੇ ਹਰ ਸਾਲ ਆਪਾਂ ਵੇਖਦੇ ਹਾਂ, ਹੁਣ ਤਾਂ ਸਾਰਾ ਸਾਲ ਹੀ ਸਿਆਲ ਦੇ ਵਿੱਚ ਵੀ ਅਤੇ ਗਰਮੀ ਦੇ ਵਿੱਚ ਵੀ ਕਬੱਡੀ ਦੇ ਮੈਚ ਚੱਲਦੇ ਨੇ। ਸੋ ਮੈਂ ਖਾਸ ਕਰਕੇ ਮਾਨਸਾ ਇਲਾਕਾ ਜੋ
ਮਾਨਸਾ ਇਲਾਕਾ, ਸੰਗਰੂਰ ਇਲਾਕਾ, ਇਸ ਦੇ ਨਾਲ ਲੱਗਦਾ ਏਰੀਆ ਜਿਹੜਾ, ਜਿਹਨਾਂ ਨੂੰ ਹਰ ਵਾਰ ਵੱਡੀ ਖੁਸ਼ੀ ਹੁੰਦੀ ਹੈ ਬੱਚਿਆਂ ਦੀ ਕਬੱਡੀ ਕੱਪ ਦੀ। ਸੋ ਆਓ ਦੋਸਤੋ ਇੱਕ ਜੀ ਸੋ ਇਨਾਮ ਨੇ ਜੋ ਫੈਡਰੇਸ਼ਨ ਦੇ 8 ਅਕੈਡਮੀਆਂ ਚੋਟੀ ਦੀਆਂ ਆਉਣਗੀਆਂ ਉਹਨਾਂ ਦੇ ਜੋ ਇਨਾਮ ਨੇ ਉਹਨਾਂ ਬਾਰੇ ਵੀ ਸਾਡੇ ਬਾਬਾ ਬਾਈ ਜੀ ਤੁਹਾਨੂੰ ਜ਼ਰੂਰ ਦੱਸਣਗੇ ਜੀ। ਮੇਜਰ ਲੀਗ ਦਾ ਜੀ ਪਹਿਲਾ ਇਨਾਮ ਆ ਜਿਹੜਾ ਉਹ 2.5 ਲੱਖ ਰੁਪਇਆ ਹੋਊਗਾ ਜੀ, ਦੂਸਰਾ 2 ਲੱਖ ਰੁਪਇਆ ਜੀ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਜੀ। ਹਾਂਜੀ, ਬਲਕਿ ਆਪਣੇ ਮਾਨਸਾ ਜ਼ਿਲ੍ਹੇ 'ਚ ਪਹਿਲੀ ਵਾਰੀ ਮੇਜਰ ਲੀਗ ਦਾ ਕੱਪ ਹੋ ਰਿਹਾ ਜੀ, ਇਹ ਭਾਗਾਂ ਵਾਲੀ ਧਰਤੀ ਬਛਵਾਣੀ ਨੂੰ ਇਹ ਮੌਕਾ ਮਿਲਿਆ ਜੀ ਕਰਵਾਉਣ ਦਾ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਦੋਸਤੋ ਖਿੱਚ ਲਓ ਤਿਆਰੀਆਂ ਮਾਂ ਖੇਡ ਕਬੱਡੀ ਦੇ ਨੌਜਵਾਨਾਂ ਦੇ ਜ਼ਹਿਰ ਵੇਖਣ ਦੇ ਲਈ ਆਉਣ ਵਾਲੀ 16 ਜਨਵਰੀ 2020। ਆਓ ਫਿਰ ਆਪਾਂ ਰਲ ਮਿਲ ਕੇ ਲਾਵਾਂਗੇ ਰੌਣਕਾਂ ਬਛਵਾਣਾ ਜ਼ਿਲ੍ਹਾ ਮਾਨਸਾ ਦੀ ਧਰਤੀ 'ਤੇ। ਧੰਨਵਾਦ ਜੀ।